चल सो मेरे पंजाबी वीरियो अज सानू कहा कि छेती आओ मकेरिया अहीं मिनटो मिनट पुछया कि की होया कहिंदे इदां करके तुहाडा पर्स रह गया मैं कर लो कि हुण भांडा पहली अड़चन तेरे दी पै गई आ हुण रब ना करे इहो जी अड़चन ना पाए से नहीं थोड़ी बादुआ लगती रहनी है सो कृपा करके सू घैंट जी चीज़ लियाई जाए जो नहीं लिया तो साढ़िया बादुआ पैदा रहनिया सो जुड़े ब्लॉग के मिलते चुटकी तुरे आई अज सोहने सफर की शुरुआत थंबनेल तो पता लग ही गया होगा थोड़ा बहुत तो दोने भा नाल परिवार एक नवा सफर शुरू कर जान डे नवा सफर श्री हजूर साहब का अज के दिन असं पहुंचे हाँ खड़ जाओ पहला गाँव कैमरा कर लिए सत श्री अकाल मित्रों बहुत बहुत स्वागत थोड़ा नवे ब्लॉग दे होप तुसी वधिया होवोगे चढ़दी कला च होवोगे माफ़ी चाहुंदे काफ़ी दिनों बाद अज दुबारे ब्लॉगिंग शुरू की किसी काम करके थोड़ा जिहा पॉज़ लिया सीगा ते ओ लंबे पॉज़ तो बाद दुबारे शुरू की ब्लॉगिंग जरा फनी बात चलो इदी कर लैने गल दो मिनट ते अज पहुंचे हाँ पिंड मालपुर मालपुर एक मेरी मासी रहिंदे मासी दे अज रह के सवेरे जावांगे इत्थों पटियाले नूं अंबाले तो ट्रेन वह भी किसी हाँ हाँ पटियाले फिर मासी को रहना ते गां फिर ट्रेन साड़ी अंबाले तो लैके नंदेड़ तक का सफर सारा ट्रेन दे विच होगा बाकी अज असीं पहुंचे मालपुर मासी घर ते इत्थे इक नेड़े गुरद्वारा साहिब आ गुरु नानक साहब महाराज पहली पातशाही नाल संबंधित गुरद्वारा साहब ते काफ़ी टाइम बाद मेरे हिसाब नाल मैं भी अज 15-16 साल बाद गुरद्वारा साहब के दर्शन करन चलना वाहवा निक्के हुंदे ने कीते पे ते अज दुबारे दर्शन करांगे ओह गुरद्वारा साहब दे नाल तुहानू करवाउने मिलते जाके गुरद्वारा साहब जुड़े रहो तुसीं व्लॉग दे नाल टाइम वाहवा हो गया पहला चलिए गल्लां बातां बाद च मारते हैं अज सवेरे ही मित्रों बड़ा खज्जल खुआर हो के ना तो फिर यात्रा शुरू की है सवेर दी अड़चना ही पई जांदियां ते तुसीं पहलां वेख ही लिया छोटा जिहा शॉट सब तो पहला जिहदे विच पर्स गुम हो गया घरे रह गया सॉरी ते साथी मेरे देण आए सी इत्थे बस स्टैंड ते देण आए सीगे ते उहदे वल्लों वी लांता जिहियां पई गईआं कि भरा साडे लई कोई लै के आई नहीं ते इदां ही अड़चना पैंदियां रहणगियां सो उहदे लई वी खड़ना पऊगा सिर्फ ओली नहीं बाकियां लई वी नाल ही कोई नहीं भरावा जे तुसीं व्लॉग वेखणे ना जरूर लैके आवांगे तुहाडे लई मैं ते पिंड इत्थे चले गुरद्वारा साहिब गुरद्वारा पीर बाला साहिब बाकी दा इतिहास उत्थे जाके चलिए हुण माड़ा जा चुटकी दी ड्राइविंग आ मित्रो ए आ सज्जे पासे नूं मुड़ना शायद मेरे हिसाब नाल आ गुरद्वारा पीर बाला साहिब पैंदे डिस्ट्रिक्ट हुशियारपुर नेड़े मालपुर दे पिंड कोठी दे विच कोठी पिंड पैंदा है किथे ध्यान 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 आ बोर्ड लगा पिया गुरद्वारा पीर बाला साहिब आ गाड़ी गेट बनिया अपने नेड़े इलाकियां च मित्रों ज़्यादातर दोवां फसलां दी तिन्नां फसलां दी बिजाई हुंदी है कणक झोना ते तीजा कमाद पर ये इलाके मालपुर वाली साइड ते मैं कई बार वेख्या आलू उलू भी काफ़ी लाए जाते ते हुण आलूआं दा सीजन तुरिया ही ते गां आलूआं दी हुण बिजाई होण डई है ते आ पासा पै गया सारा हिमाचल का कंडा बार्डर का एरिया हिमाचल का ते पंजाब का बार्डर आ जिथे गुरद्वारा साहिब है गुरु नानक साहब महाराज के चरण छोह प्राप्त स्थान गुरद्वारा पीर वाला साहब नानकपुरी पिंड फतेहपुर कोठी ये इलाके मित्रों हरियाली बड़ी है हरी भी पहुंच गए भाई गुरद्वारा पीर वाला साहब जाते जाते मेरा भार नहीं खिंच रही खिंच लेना कोई नहीं खिंच लेना गुरु घर के दर्शन अज तकरीबन बहुत समय बाद किते निक्के हुंदे मासी होना कोल
ਬੜਾ ਰਹਿਣ ਆਉਂਦੇ ਰਹੇ ਤੇ ਅਕਸਰ ਹੀ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਰਹੇ। ਹੁਣ ਬਹੁਤ ਚਿਰ ਬਾਅਦ ਮਾਸੀ ਹੋਣਾਂ ਕੋਲ ਤੇ ਕਾਫੀ ਟਾਈਮ ਆਉਂਦੇ ਰਹੇ ਪਰ ਗੁਰਦੁਆਰਾ ਸਾਹਿਬ ਨਹੀਂ ਆਉਂਦੇ ਰਹੇ। ਗੁਰਦੁਆਰਾ ਸਾਹਿਬ ਇੱਕ ਸਿਖਰ ਚੋਟੀ ਦੇ ਉੱਤੇ ਆ, ਬਿਲਕੁਲ ਉੱਤੇ ਸਥਿਤ ਆ। ਬਾਕੀ ਹੁਣ ਤਾਂ ਚੇਤਾ ਵੀ ਨਹੀਂ ਹੈਗਾ ਕਿੱਦਾਂ ਦੇ ਸਰੂਪ ਸੀਗਾ ਗੁਰਦੁਆਰਾ ਸਾਹਿਬ ਦਾ, ਕਿੱਦਾਂ ਦਾ ਢਾਂਚਾ ਸੀ ਬਾਹਰੋਂ, ਕਿੱਦਾਂ ਦੀ ਇਮਾਰਤ। ਹੁਣ ਜਾ ਕੇ ਵੇਖਦੇ ਹਾਂ, ਨਿੱਕੀਆਂ ਹੁੰਦੇ ਦੀਆਂ ਮਾੜੀਆਂ ਮੋਟੀਆਂ ਯਾਦਾਂ ਜੁੜੀਆਂ ਇੱਥੇ ਦੀਆਂ। ਬਾਕੀ ਹੁਣ ਕਰੀਏ ਦਰਸ਼ਨ ਪਹਿਲਾਂ, ਬਾਕੀ ਕੰਮ ਬਾਅਦ 'ਚ। ਗੁਰਦੁਆਰਾ ਪੀਰ ਵਾਲਾ ਸਾਹਿਬ ਦਾ ਇਤਿਹਾਸ ਸਭ ਤੋਂ ਪਹਿਲਾਂ ਪੜ੍ਹ ਲਿਆ ਜਾਵੇ। ਇੱਕ ਵਾਰੀ ਪੋਜ਼ ਕਰਕੇ ਤੁਸੀਂ ਚੰਗੀ ਤਰ੍ਹਾਂ ਪੜ੍ਹ ਲਿਓ, ਬਾਕੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦਈਏ ਨਾਲ ਨਾਲ। ਚਲੀਏ, ਸੰਧਿਆ ਵੇਲੇ ਦਾ ਟਾਈਮ ਹੋ ਗਿਆ। ਸੰਧਿਆ ਵੇਲੇ ਦੇ ਦੀਵਾਨ ਸਜੇ, ਰਹਿਰਾ ਸਾਹਿਬ ਹੁੰਦੀ ਵੀ ਗੁਰਦੁਆਰਾ ਸਾਹਿਬ, ਤੁਹਾਨੂੰ ਪਿੱਛੇ ਆਵਾਜ਼ ਹੁੰਦੀ ਹੋਊਗੀ ਰਹਿਰਾ ਸਾਹਿਬ ਦੀ। ਆਪਾਂ ਵੀ ਨਿਕਲਦਿਆਂ ਲੇਟ ਹੋ ਗਏ, ਪਹਿਲਾਂ ਪਿੰਡੋਂ ਹੀ ਲੇਟ ਨਿਕਲੇ, ਉਸ ਤੋਂ ਬਾਅਦ ਇੱਥੇ ਪਹੁੰਚ ਕੇ ਕੁਝ ਕੰਮ ਕੀਤੇ ਅਤੇ ਫਿਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਏ। ਅਚਾਨਕ ਹੀ ਪ੍ਰੋਗਰਾਮ ਬਣ ਗਿਆ, ਨਹੀਂ ਤਾਂ ਭਾਵੇਂ ਪਹਿਲਾਂ ਆ ਜਾਂਦੇ। ਮੰਗੋ ਸਭਰਾ ਜਨਕੀ ਰਾਜਾ ਪੰਜਾਬੀ ਆਪ ਗਰੀਬ ਗੁਰੂ ਘਰ ਦੇ ਅੰਦਰੋਂ ਦਰਸ਼ਨ ਕਰਵਾਏ ਤੁਹਾਨੂੰ। ਬਹੁਤ ਹੀ ਸੋਹਣੇ ਮਹਿਲ ਸਜਾਏ ਪਏ ਬਾਬਾ ਜੀ ਤੋਂ। ਇੱਥੇ ਇਤਿਹਾਸ ਸੁਣਿਆ ਪੜ੍ਹਿਆ ਸੀਗਾ, ਇੱਕ ਵਾਰ ਦੁਬਾਰਾ ਜਦੋਂ ਸੁਣ ਲਿਆ ਜਾਵੇ ਤਾਂ ਜ਼ਿਆਦਾ ਵਧੀਆ ਪਤਾ ਲੱਗ ਜਾਂਦਾ। ਆਹ ਪਾਸੇ ਇੱਧਰ ਪਹਾੜੀ ਇਲਾਕਾ ਪੈਣ ਕਰਕੇ ਬਾਹਲੀ ਡੂੰਗੀ ਖਾੜੀ ਇੱਧਰਲੇ ਪਾਸੇ, ਅਤੇ ਮਾਫ਼ੀ ਸਮਾਂ ਕਾਫੀ ਹੋ ਗਿਆ ਇਸ ਟਾਈਮ 'ਤੇ ਆ ਕੇ ਕੈਮਰਾ ਜਵਾਬ ਦੇਣ ਲੱਗ ਪੈਂਦਾ। ਪਿੱਛੇ ਗੁਰਬਾਣੀ ਸਰਵਣ ਹੋਣ ਦੀ ਹੋਣੀ, ਤੁਹਾਨੂੰ ਸੁਣਦੀ ਪਈ ਹੋਣੀ, ਸ਼ਾਮ ਦੇ ਪਾਠ ਚੱਲਦੇ ਪਏ ਰਹਿਰਾ ਸਾਹਿਬ। ਜਦੋਂ ਕਦੇ ਆਪਾਂ ਕਿਤੇ ਆਈਏ ਹੋਈਏ ਤਾਂ ਪਹਿਲੀ ਯਾਦ ਦੁਬਾਰੇ ਯਾਦ ਆ ਜਾਂਦੀ ਹੈ। ਅੱਜ ਬਹੁਤ ਟਾਈਮ ਬਾਅਦ ਦਰਸ਼ਨ ਕੀਤੇ ਗੁਰੂ ਘਰ ਦੇ, ਪਰ ਜਦੋਂ ਕਿਤੇ ਪਹਿਲਾਂ ਆਏ ਹੋਵਾਂਗੇ ਉਹ ਟਾਈਮ ਦਿਮਾਗ 'ਚ ਘੁੰਮ ਰਿਹਾ, ਲੰਗਰ ਹਾਲ ਦਾ ਦਿਮਾਗ 'ਚ ਯਾਦ ਆਉਣ ਡਿਆ ਕਿ ਉਦੋਂ ਕਿੱਦਾਂ ਕਿੱਦਾਂ ਦਾ ਸੀਨ ਸੀਗਾ। ਵਾਹ, ਕਾਫੀ ਨਿੱਕਾ ਹੁੰਦਾ ਮੈਂ ਆਇਆ ਇੱਥੇ ਤਾਂ ਹੁਣ ਕਾਫੀ ਦੇਰ ਬਾਅਦ ਦੁਬਾਰੇ ਵਾਪਸ ਆਇਆ ਹੈ। ਹਾਂ, ਇਹ ਪੁਰਾਣੇ ਆਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਸਭ ਤੋਂ ਵੱਧ ਯਾਦ ਇੱਧਰਲੇ ਪਾਸੇ ਦੀ ਆਉਂਦੀ ਪਈ। ਉਧਰ ਸਾਹਮਣੇ ਬਹਿ ਕੇ ਲੰਗਰ ਛਕਦੇ ਹੁੰਦੇ ਪਹਿਲਾਂ ਪਹਿਲਾਂ। ਆਹ ਗੁਰੂ ਘਰ ਦੀਆਂ ਹਦਾਇਤਾਂ ਜਿਹੜੀਆਂ ਤਕਰੀਬਨ ਸਾਰੇ ਗੁਰੂ ਘਰ ਆਏ ਲਾਜ਼ਮੀ। ਚਲੀਏ ਜੀ ਬਾਬਿਓ, ਗੁਰੂ ਘਰ ਦੇ ਇੱਕ ਉੱਚੀ ਥਾਂ ਉੱਤੇ ਬਣੇ ਆ, ਪਰ ਸੁੰਦਰਤਾ ਬਹੁਤ ਇਲਾਕੇ ਦੀ ਨਾ, ਕੁਦਰਤੀ ਸੁੰਦਰਤਾ ਬਹੁਤ ਹੈ ਇੱਥੇ। ਬੂਟੇ ਬਾਟੇ ਲਾਏ ਪਏ, ਬਾਕੀ ਆਹ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਪਿਆ ਸਾਰਾ ਇੱਧਰ। ਇਤਿਹਾਸ ਤੋਂ ਹੀ ਸੁਣ ਹੀ ਲਿਆ ਪਹਿਲਾਂ ਪਿਛਲੇ ਸੀਨ ਦੇ ਵਿੱਚ, ਜੇਕਰ ਕਦੇ ਇਹ ਪਾਸੇ ਆਏ ਤਾਂ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਾਇਓ, ਬਹੁਤ ਸੋਹਣੀ ਥਾਂ 'ਤੇ ਆ, ਮਨ ਖੁਸ਼ ਹੋ ਜਾਂਦਾ ਇੱਧਰਲੇ ਪਾਸੇ ਆ ਕੇ। ਨਿਹੰਗ ਸਿੰਘ ਫੌਜਾਂ ਪਾਸੋਂ ਗੁਰੂ ਘਰ ਦੀ ਸੇਵਾ ਹੁੰਦੀ ਹੈ, ਸਾਂਭ ਸੰਭਾਲ ਗੁਰਦੁਆਰਾ ਸਾਹਿਬ ਜੀ ਨਿਹੰਗ ਸਿੰਘ ਫੌਜਾਂ ਪਾਸੋਂ ਹੋ ਰਿਹਾ। ਬਾਕੀ ਚਲੀਏ, ਹੁਣ ਚੜ੍ਹਾਈ ਬਹੁਤ ਹੈ ਇੱਥੋਂ ਦੀ। ਉਦੋਂ ਦੇ ਨੋਰਮਲ ਦਿਨਾਂ ਦੇ ਵਿੱਚ ਸਾਧਨ ਗੁਰੂ ਘਰ ਦੇ ਬਿਲਕੁਲ ਨੇੜੇ ਇੱਥੇ ਦੇ ਆ ਜਾਂਦੇ, ਪਰ ਜਦੋਂ ਕਦੇ ਪ੍ਰੋਗਰਾਮ ਹੋਵੇ ਕੋਈ ਤਾਂ ਥੱਲੇ ਲੱਗ ਜਾਂਦੇ ਸਾਧਨ ਸਾਰੇ। ਬਾਕੀ ਚਲੀਏ, ਗੁਰਦੁਆਰਾ ਸਾਹਿਬ ਦੀ ਤਰਾਈ
ਕਾਫੀ ਹਾਈਟ ਦੇ ਉੱਤੇ ਗੁਰਦੁਆਰਾ ਸਾਹਿਬ ਆ, ਬਿਲਕੁਲ ਇੱਕ ਤਰ੍ਹਾਂ ਦਾ ਪਹਾੜੀ ਦੇ ਉੱਤੇ ਆ, ਉੱਪਰਲੀ ਚੋਟੀ ਦੇ ਬਿਲਕੁਲ ਉੱਪਰਲੀ ਸਾਈਡ 'ਤੇ, ਜਿਹਨੂੰ ਅੰਗਰੇਜ਼ੀ 'ਚ ਪੀਕ ਕਹਿ ਦਿੰਦੇ, ਇਹ ਥਾਂ ਥੱਲੇ ਥੱਲੇ ਬਿਲਕੁਲ ਪੀਕ ਦੇ ਉੱਤੇ ਬਣੇ ਪਏ ਗੁਰਦੁਆਰਾ ਸਾਹਿਬ। ਪਹਿਲਾਂ ਇੱਥੇ ਤੁਰ ਕੇ ਜਾਂਦੇ ਰਹੇ, ਹੁਣ ਤਾਂ ਚਲੋ ਬਿਲਕੁਲ ਪੱਕਾ ਹੋ ਗਿਆ, ਵਧੀਆ ਤਰੀਕੇ ਨਾਲ ਹਰ ਸਾਧਨ ਉੱਪਰ ਜਾ ਸਕਦਾ, ਪਰ ਪਹਿਲਾਂ ਇੱਥੋਂ ਸਾਰਾ ਥੱਲੇ ਲੈ ਕੇ ਉੱਪਰ ਤੱਕ, ਜਿੱਥੋਂ ਗੇਟ ਸ਼ੁਰੂ ਹੁੰਦਾ ਗੁਰਦੁਆਰਾ ਸਾਹਿਬ ਦਾ ਥੱਲੇ ਵਾਲਾ, ਉੱਥੋਂ ਲੈ ਕੇ ਉੱਪਰ ਤੱਕ ਸਿਰਫ ਤੁਰ ਕੇ ਜਾ ਸਕਦੇ ਸੀ। ਸਾਧਨ ਵੀ ਜਾਂਦੇ ਰਹੇ ਪਰ ਬਹੁਤ ਘੱਟ, ਹੁਣ ਤਾਂ ਪੱਕਾ ਹੋਣ ਕਰਕੇ ਆਰਾਮ ਨਾਲ ਸਕੂਟਰੀ ਮੋਟਰਸਾਈਕਲ ਗੱਡੀ ਤੱਕ ਚੱਲ ਜਾਂਦਾ ਉੱਪਰ ਹੀ। ਆਹ ਮੇਨ ਗੇਟ ਗੁਰਦੁਆਰਾ ਸਾਹਿਬ ਦਾ, ਇੱਥੇ ਥੱਲੇ ਲੱਗਦੀ ਰਹੀ ਸਾਰੀ ਪਾਰਕਿੰਗ, ਕੋਈ ਵੀ ਸਾਧਨ ਥੱਲੇ ਖੜ੍ਹਾ ਕਰੋ ਅਤੇ ਵਾਪਸ ਇੱਥੋਂ ਆ ਕੇ ਲਓ। ਉੱਪਰ ਤਾਂ ਸਿਰਫ ਦੋ ਨੰਬਰੀ ਪੈਦਲ ਯਾਤਰਾ ਹੁੰਦੀ ਰਹੀ, ਬਾਕੀ ਦਰਸ਼ਨ ਕਰ ਲਏ ਤੁਸੀਂ ਗੁਰਦੁਆਰਾ ਪੀਰ ਬਾਲਾ ਸਾਹਿਬ ਦੇ, ਅਤੇ ਹਨੇਰਾ ਹੋ ਗਿਆ ਸੀਗਾ ਅਤੇ ਉਹ ਸਾਡਾ ਕੋਈ ਜਾਣ ਦਾ ਪਲੈਨ ਨਹੀਂ ਸੀਗਾ, ਘਰ ਬੋਰ ਹੋ ਰਹੇ ਸੀਗੇ ਤਾਂ ਕਰਕੇ ਫਿਰ ਸੋਚਿਆ ਕਿ ਚਲੋ ਦੇਖੀ ਧਿਆਨ ਨਾਲ ਕਿੱਧਰ ਨੂੰ ਮੁੜਨਾ, ਅਤੇ ਸੋਚਿਆ ਕਿ ਚਲੋ ਗੁਰੂ ਘਰ ਦੇ ਦਰਸ਼ਨ ਕਰ ਆਈਏ ਨਾਲ ਤੁਹਾਨੂੰ ਵੀ ਕਰਵਾ ਦਿੱਤੇ, ਕੋਈ ਪਲੈਨ ਨਹੀਂ ਸੀਗਾ, ਜਾਂ ਸਿੱਧੀ ਉੱਠੇ ਅਤੇ ਤੁਰ ਪਏ। ਸ਼ਾਮ ਪਈ ਸੀਗੀ ਤਾਂ ਕਰਕੇ ਕੈਮਰਾ ਜਾਂ ਫੋਕਸ ਵੀ ਨਹੀਂ ਕਰ ਪਾਉਂਦਾ, ਇਸ ਲਈ ਥੋੜ੍ਹਾ ਜਿਹਾ ਕੁਆਲਿਟੀ ਦਾ ਵੀ ਇਸ਼ੂ ਹੋਣਾ, ਸੋਰੀ। ਬਾਕੀ ਇੱਥੇ ਵਲੌਗ ਦੀ ਐਂਡਿੰਗ, ਕਈ ਮਿੰਟ ਹੁਣ ਗਾਲਾਂ ਕੱਢਣਗੇ ਮੈਸੇਜ ਕਰਕੇ ਆਪਣੇ ਬੰਦੇ, ਜਦੋਂ ਕਹਿੰਦੇ ਸਵਾਦ ਹੁੰਦਾ ਉਦੋਂ ਕੋਈ 7-8 ਮਿੰਟ ਦਾ ਵਲੌਗ ਐਂਡ ਹੋ ਜਾਂਦਾ, ਉਦੋਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿੰਦਾ ਤੂੰ ਭਾਈ। ਇਹ ਬਿਨਾਂ ਪਲੈਨ ਤੋਂ ਵਲੌਗ ਬਣਿਆ ਹੀ, ਕੋਈ ਇਰਾਦਾ ਨਹੀਂ ਗਾ ਇਹਨੂੰ ਵਲੌਗ ਬਣਾਉਣ ਦਾ, ਤਾਂ ਕਰਕੇ ਬਾਕੀ ਤੁਸੀਂ ਜੁੜੇ ਰਹੋ। ਕੱਲ੍ਹ ਦਾ ਸਫ਼ਰ ਸ਼ੁਰੂ ਕਰਨਾ ਮਾਸੀ ਦੇ ਘਰ ਤੋਂ ਪਟਿਆਲੇ ਤੱਕ ਦਾ, ਮਾਲਪੁਰ ਤੋਂ ਪਟਿਆਲੇ ਤੱਕ ਦੇ ਸਫ਼ਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ। ਮੈਂ 'ਚ ਨਹੀਂ ਦੱਸੂੰਗਾ ਕਿੱਥੇ ਕਿੱਥੇ ਜਾਣਾ, ਬਾਕੀ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਅਗਲੇ ਨਾਲ, ਸੋਰੀ ਇਹ ਤਾਂ ਖਤਮ ਹੋ ਗਿਆ, ਅਗਲੇ ਵਲੌਗ ਨਾਲ ਜੁੜੇ ਰਹੋ ਤੁਸੀਂ, ਵੇਟ ਕਰਿਓ ਉਹ ਦੇਖਣਾ ਨਾ ਭੁੱਲਿਓ। ਅਗਲੀ ਜਰਨੀ ਸਾਰੀ ਬਹੁਤ ਵਧੀਆ ਨਿਕਲਣੀ ਹੈ, ਬਾਕੀ ਮਾਰਨ ਨੂੰ ਜੋ ਮਨਜ਼ੂਰ ਉਦਾਂ ਹੀ ਹੋਣਾ, ਖੱਬੇ ਮੁੜਜੀ ਤੋਂ ਕਰਿਓ ਵੇਟ ਅਗਲੇ ਨਵੇਂ ਵਲੌਗ ਦੀ, ਮਿਲਦੇ ਜਲਦੀ ਉਹਦੇ ਵਿੱਚ। ਬਹੁਤ ਬਹੁਤ ਧੰਨਵਾਦ, ਬਾਏ ਬਾਏ ਟਾਟਾ, ਕਰ ਦਿਓ ਵੀ ਬਾਏ ਬਾਏ, ਹਾਂ ਸਤਿ ਸ਼੍ਰੀ ਅਕਾਲ, ਮਿਲਦੇ ਜਲਦੀ ਅਗਲੇ ਨਵੇਂ ਵਲੌਗ ਨਾਲ।